ਕਿ ਮੇਰੇ ਕੋਲ ਇੱਥੇ ਕੰਮ ਕਰਵਾਇਆ ਜਾ ਰਿਹਾ, ਮੇਰੇ ਕੋਲ ਬਹੁਤ ਜ਼ਿਆਦਾ ਕੰਮ ਇੱਥੇ ਗਲਤ ਕਰਵਾਇਆ ਜਾ ਰਿਹਾ ਮੇਰਾ। ਮੈਨੂੰ ਬਹੁਤ ਇੱਥੇ ਮੇਰੀ ਭਗਵੰਤ ਮਾਨ ਗਾੜੀ ਔਰ ਮੋਦੀ ਸਾਹਿਬ ਗਾੜੀ ਰਿਕਵੈਸਟ ਕਰ, ਮੈਨੂੰ ਇੱਥੋਂ ਜਲਦ ਤੋਂ ਜਲਦ ਛਡਾਇਆ ਜਾਏ ਇਹਨਾਂ ਲੋਕਾਂ। ਮੈਨੂੰ ਇੱਥੇ ਭਵਿੱਖ ਦੀ ਤਲਾਸ਼ ਅਤੇ ਰੋਜ਼ੀ ਰੋਟੀ ਕਮਾਉਣ ਦੇ ਲਈ ਇੱਕ ਨੌਜਵਾਨ ਵਿਦੇਸ਼ ਦਾ ਰੁੱਖ ਕਰਦਾ ਹੈ, ਪਰ ਗਲਤ ਏਜੰਟ ਦੇ ਹੱਥੇ ਚੜ ਕੇ ਆਪਣੀ ਜ਼ਿੰਦਗੀ ਨੂੰ ਖਤਰੇ 'ਚ ਪਾ ਲੈਂਦਾ ਹੈ। ਗੁਰਦਾਸਪੁਰ ਦੇ ਪਿੰਡ ਰਾਮਪੁਰ ਦੇ ਰਹਿਣ ਵਾਲੇ ਨੌਜਵਾਨ ਮਲਕੀਤ ਸਿੰਘ ਨੇ ਦੁਬਈ ਦੇ ਆਬੂ ਧਾਬੀ 'ਚੋਂ ਇੱਕ ਵੀਡੀਓ ਸੋਸ਼ਲ ਮੀਡੀਆ 'ਤੇ ਵਾਇਰਲ ਕੀਤੀ ਹੈ ਅਤੇ ਭਾਰਤ ਸਰਕਾਰ ਅਤੇ ਸੰਸਦ ਭਗਵੰਤ ਮਾਨ ਤੋਂ ਮਦਦ ਦੀ ਗੁਹਾਰ ਲਗਾਈ ਹੈ। ਜਾਣਕਾਰੀ ਦਿੰਦੇ ਹੋਏ ਨੌਜਵਾਨ ਦੇ ਪਿਤਾ ਸਤਵਿੰਦਰ ਸਿੰਘ ਅਤੇ ਸਮਾਜ ਸੇਵੀ ਨੌਜਵਾਨ ਹਰਪਿੰਦਰ ਸਿੰਘ ਨੇ ਦੱਸਿਆ ਕਿ ਮਲਕੀਤ ਸਿੰਘ 7 ਮਹੀਨੇ ਪਹਿਲਾਂ ਘਰ ਦੀ ਗਰੀਬੀ ਨੂੰ ਦੂਰ ਕਰਨ ਦੇ ਲਈ ਵਿਦੇਸ਼ ਗਿਆ ਸੀ। ਇਸ ਨੂੰ ਗੁਰਦਾਸਪੁਰ ਦੇ ਪਿੰਡ ਛੀਨਾ ਦੇ ਰਹਿਣ ਵਾਲੇ ਏਜੰਟ ਪਾਲ ਸਿੰਘ ਨੇ 70,000 ਰੁਪਏ ਲੈ ਕੇ ਇਸ ਨੂੰ ਦੁਬਈ ਦੀ ਇੱਕ ਕੰਪਨੀ ਦੇ ਵਿੱਚ ਭੇਜਣ ਲਈ ਕਿਹਾ ਸੀ, ਪਰ ਉਸ ਏਜੰਟ ਨੇ ਇਸ ਨੌਜਵਾਨ ਨੂੰ ਇੱਕ ਸਪਲਾਇਰ ਦੇ ਕੋਲ ਭੇਜ ਦਿੱਤਾ ਜਿੱਥੇ ਇਸ ਨੂੰ ਬੰਦੀ ਬਣਾ ਕੇ ਰੱਖਿਆ ਜਾ ਰਿਹਾ ਤੇ ਰੋਜ਼ ਮਾਰਪਿੱਟ ਵੀ ਕੀਤੀ ਜਾ ਰਹੀ ਹੈ। ਹੁਣ ਉਹ ਨੌਜਵਾਨ ਕਾਫੀ ਬਿਮਾਰ ਵੀ ਹੈ। ਏਜੰਟ ਨੇ ਕਿਹਾ ਸੀ ਕਿ ਇਸ ਦੀ ਤਨਖਾਹ 20,000 ਰੁਪਏ ਹੈ, ਪਰ 7 ਮਹੀਨਿਆਂ ਵਿੱਚ ਉਹਨੂੰ ਸਿਰਫ 2 ਵਾਰ 10,000 ਰੁਪਏ ਮਿਲੇ ਨੇ ਤੇ ਇਸ ਤੋਂ ਬਾਅਦ ਉਸਨੂੰ ਕੋਈ ਵੀ ਪੈਸਾ ਨਹੀਂ ਮਿਲਿਆ। ਤੇ ਜਦੋਂ ਏਜੰਟ ਨਾਲ ਨੌਜਵਾਨ ਨੂੰ ਵਾਪਸ ਬੁਲਾਉਣ ਦੀ ਗੱਲ ਕੀਤੀ ਗਈ ਤਾਂ ਏਜੰਟ ਨੇ ਕਿਹਾ ਕਿ ਉਹਨੂੰ ਵਾਪਸ ਬੁਲਾਉਣ ਦੇ ਲਈ 40,000 ਰੁਪਏ ਲੱਗਣਗੇ। ਏਜੰਟ ਨੇ ਕਿਹਾ ਜੇ ਪੈਸੇ ਨਹੀਂ ਦੇਣੇ ਤਾਂ ਤੁਸੀਂ ਜਿਸ ਨੂੰ ਸ਼ਿਕਾਇਤ ਕਰਨੀ ਹੈ ਕਰ ਦਵੋ। ਤੇ ਹੁਣ ਪਰਿਵਾਰ ਦੀ ਸਰਕਾਰ ਤੋਂ ਮੰਗ ਹੈ ਕਿ ਉਹਨਾਂ ਦੇ ਮੁੰਡੇ ਨੂੰ ਜਲਦੀ ਤੋਂ ਜਲਦੀ ਭਾਰਤ ਵਾਪਸ ਬੁਲਾਇਆ ਜਾਵੇ ਕਿਉਂਕਿ ਉਹਨਾਂ ਦੇ ਘਰ ਦੇ ਹਾਲਾਤ ਬਹੁਤ ਨਾਜ਼ੁਕ ਬਣ ਚੁੱਕੇ ਨੇ ਤੇ ਉਸਦੇ 2 ਛੋਟੇ ਛੋਟੇ ਬੱਚੇ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ। ਮਲਕੀਤ ਸਿੰਘ, ਪਿੰਡ ਮੇਰਾ ਰਾਮਪੁਰਾ, ਜ਼ਿਲ੍ਹਾ ਗੁਰਦਾਸਪੁਰ। ਮੈਂ ਇੱਥੇ ਬਾਹਰ ਘੱਲਿਆ ਮੈਨੂੰ ਪਾਲ ਏਜੰਟ ਨੇ ਆਬੂ ਧਾਬੀ। ਮੈਂ ਉੱਥੇ ਬਹੁਤ ਫਸਿਆ ਪਿਆ ਹੈ, ਮੈਂ ਬਹੁਤ ਜ਼ਿਆਦਾ ਫਸਿਆ ਪਿਆ ਹੈ। ਅਲਸਰਾ ਮੇਰੀ ਕੰਪਨੀ ਹੈ, ਮੈਨੂੰ ਬਹੁਤ ਮਾਰ ਮਾਰ ਕੇ ਕੁੱਟ ਕੁੱਟ ਕੇ ਮੇਰੇ ਕੋਲ ਇੱਥੇ ਕੰਮ ਕਰਵਾਇਆ ਜਾ ਰਿਹਾ, ਮੇਰੇ ਕੋਲ ਬਹੁਤ ਜ਼ਿਆਦਾ ਕੰਮ ਇੱਥੇ ਗਲਤ ਕਰਵਾਇਆ ਜਾ ਰਿਹਾ ਮੇਰਾ। ਮੈਨੂੰ ਬਹੁਤ ਇੱਥੇ ਮੇਰੀ ਭਗਵੰਤ ਮਾਨ ਗਾੜੀ ਔਰ ਮੋਦੀ ਸਾਹਿਬ ਗਾੜੀ ਰਿਕਵੈਸਟ ਕਰ, ਮੈਨੂੰ ਇੱਥੋਂ ਜਲਦ ਤੋਂ ਜਲਦ ਛਡਾਇਆ ਜਾਏ ਇਹਨਾਂ ਲੋਕਾਂ। ਮੈਨੂੰ ਇੱਥੇ ਮਾਰ ਦੇਣਾ, ਮੈਨੂੰ ਮਾਰ ਦੇਣਾ ਮੇਰੀ ਭਗਵੰਤ ਮਾਨ ਗਾੜੀ, ਮੋਦੀ ਸਾਹਿਬ ਗਾੜੀ, ਇਹਤੀ ਮੈਨੂੰ ਜਲਦ ਤੋਂ ਜਲਦ ਇੱਥੋਂ ਛਡਾਇਆ ਜਾਏ। ਔਰ ਪਾਲ ਏਜੰਟ ਨੂੰ ਸੀਨੇ ਵਾਲੇ ਦੋਸ਼ੀ ਨੂੰ ਜਲਦ ਤੋਂ ਜਲਦ ਸਜ਼ਾ ਦਿੱਤੀ ਜਾਏ। ਮੈਨੂੰ ਬਹੁਤ ਜ਼ਿਆਦਾ ਧੱਕੇ ਪੈ ਰਹੇ, ਨਾ ਰੋਟੀ ਨਾ ਪਾਣੀ, ਮੈਂ ਬਹੁਤ ਜ਼ਿਆਦਾ ਇੱਥੇ ਬਿਮਾਰ, ਦੁਖੀ ਬਿਮਾਰ ਹਾਂ ਬਹੁਤ ਜ਼ਿਆਦਾ। ਮੇਰੀ ਠੀਕਰੀ ਵਾਲ ਸੰਸਥਾ ਗਾੜੀ ਹੱਥ ਜੋੜ ਕੇ ਬੇਨਤੀ ਕੀ, ਮੈਨੂੰ ਇੱਥੋਂ ਜਲਦ ਤੋਂ ਜਲਦ ਛਡਾਇਆ ਜਾਵੇ। ਮੇਰੀ ਸਾਰੇ ਵੀਰ ਭਰਾਵਾਂ ਗਾੜੀ ਬੇਨਤੀ ਆ ਕਿ ਮੈਨੂੰ ਇੱਥੋਂ ਜਲਦ ਤੋਂ ਜਲਦ ਕਢਾਏ, ਮੈਨੂੰ ਇਹਨਾਂ ਲੋਕਾਂ ਮਾਰ ਦੇਣਾ ਇੱਥੇ ਕੰਪਨੀ ਵਾਲੇ। ਮੈਨੂੰ ਬਹੁਤ ਬਹੁਤ ਦੁਖੀ ਹਾਂ ਮੈਂ ਇੱਥੇ, ਮੇਰੀ ਕੋਈ ਨਹੀਂ ਸੁਣਵਾਈ ਹੋਣੀ ਕਿਸੇ, ਮੈਨੂੰ ਜਲਦ ਤੋਂ ਜਲਦ ਇੱਥੋਂ ਕਢਾਇਆ ਜਾਵੇ। ਲੁੱਟ ਮਾਰ ਮਾਰ ਕੇ ਕੰਮ 'ਤੇ ਕਰਦੇ, ਮੈਂ ਬਹੁਤ ਦੁਖੀ ਲਚਾਰ ਦੁਖੀ ਬਿਮਾਰ, ਮੈਨੂੰ ਜਲਦ ਤੋਂ ਜਲਦ ਇੱਥੋਂ ਕਢਾਇਆ ਜਾ। ਮੇਰੀ ਭਗਵੰਤ ਮਾਨ ਗਾੜੀ, ਮੋਦੀ ਸਰਕਾਰ ਗਾੜੀ ਰਿਕਵੈਸਟ, ਮੈਨੂੰ ਜਲਦ ਤੋਂ ਜਲਦ ਕਢਾਇਆ ਜਾਏ ਅਤੇ ਪਾਲ ਏਜੰਟ ਨੂੰ ਸੀਨੇ ਵਾਲੇ ਨੂੰ ਜਲਦ ਤੋਂ ਜਲਦ ਸਜ਼ਾ ਦਿੱਤੀ ਜਾਏ। ਮੇਰਾ ਪਿਓ ਦਾ ਨਾਂ ਸਨਓਫ ਸਲਵਿੰਦਰ ਸਿੰਘ, ਬਹੁਤ ਵੱਡਾ ਨੇ ਮੇਰੇ ਧੋਖਾ ਕਰਕੇ ਫਸਾ ਤਾ ਆਬੂ ਧਾਬੀ। ਮੈਂ ਬਹੁਤ ਦੁਖੀ ਹੈ ਅਤੇ ਬਹੁਤ ਜ਼ਿਆਦਾ ਦੁਖੀ ਹੈ, ਮੈਂ ਬਹੁਤ ਜ਼ਿਆਦਾ ਦੁਖੀ। ਮੇਰੇ ਇੱਥੋਂ ਸਾਰੇ ਵੀਰ ਭਰਾਵਾਂ ਗਾੜੀ ਹੱਥ ਜੋੜ ਕੇ ਬੇਨਤੀ ਹੈ, ਵੀਰ ਭਰਾਵਾਂ ਗਾੜੀ ਹੱਥ ਜੋੜ ਕੇ ਬੇਨਤੀ ਆ ਕਿ ਮੈਨੂੰ ਜਲਦ ਤੋਂ ਜਲਦ ਇੱਥੋਂ ਕਢਾਇਆ ਜਾਵੇ, ਉਹ ਮੇਰੀ ਜਾਨ ਬਚਾਈ ਜਾਵੇ ਇੱਥੋਂ, ਮੇਰੇ ਜਲਦ ਤੋਂ ਜਲਦ ਕਢਾਇਆ ਜਾਵੇ। ਮੈਂ ਬਹੁਤ ਦੁਖੀ ਲਚਾਰ ਹੈ ਅਤੇ ਦੁਖੀ ਬਿਮਾਰ। ਡੁਬਈ 'ਚ ਭੇਜਿਆ ਆਬੂ ਧਾਬੀ ਏਜੰਟ ਵਾ ਸੀਨਿਆਂ ਦਾ ਪਾਲ ਏਜੰਟ ਆ, ਅਤੇ ਇਹਨੇ 70,000 ਰੁਪਇਆ ਲਿਆ, 18,000 ਇਹਦੀ ਸੈਲਰੀ ਹੋ ਗਈ ਇੱਧਰ ਦੀ, ਅਤੇ ਉਹਨੇ 2 ਤਨਖਾਹਾਂ ਸਾਨੂੰ ਭੇਜੀਆਂ ਨੇ ਸਿਰਫ, ਉਹ ਤੋਂ ਬਾਅਦ 'ਚ ਕੋਈ ਪਿਆਹਾ ਨਹੀਂ ਆਇਆ। ਸਾਡੇ ਮੁੰਡੇ ਨਾਲ ਮਾਰ ਕੁੱਟ ਹੋਣ ਡਈ, ਧੱਕਾਸਾਈ ਹੋਣ ਡਈ ਉੱਥੇ, ਨਾ ਮੁੰਡੇ ਨੂੰ ਰੋਟੀ ਨਾ ਪਾਣੀ, ਬਿਮਾਰ ਪਿਆ। ਅਤੇ ਅਸੀਂ ਇਹ ਸਰਕਾਰ ਕੋਲ, ਭਗਵੰਤ ਮਾਨ ਕੋਲ ਅਤੇ ਮੋਦੀ ਕੋਲ ਦਰਖਾਸਤ ਕਰਦੇ ਹਾਂ ਕਿ ਸਾਨੂੰ ਇਨਸਾਫ ਦਵਾਇਆ ਜਾਏ, ਸਾਡਾ ਮੁੰਡਾ ਜਿਹੜਾ ਉਹ ਸਾਨੂੰ ਵਾਪਸ ਮੰਗਾ ਕੇ ਦਿੱਤਾ ਜਾਵੇ। ਅਤੇ ਪਾਲ ਏਜੰਟ ਨੂੰ ਅਸੀਂ 2-4 ਵਾਰੀ ਆਖਿਆ, ਇਹ ਗਾੜੀ ਸਾਨੂੰ ਕਦੀ ਕੋਸ ਨਾ ਦਿੰਦਾ,
ਕਦੀ ਕੁਛ ਨਾ ਆਉਂਦਾ, ਕਦੀ ਕਹਿੰਦਾ ਮੇਰਾ 40,000 ਰੁਪਈਆ ਲੱਗਦਾ। ਇਹਦਾ ਮਤਲਬ ਇਹ 40,000 ਮੈਨੂੰ ਸੁਣਾਉਂਦਾ ਵੀ ਮੈਨੂੰ 40,000 ਰੁਪਈਆ ਹੋਰ ਦੇਵੇ ਅਤੇ ਮੈਂ ਇਹਦੇ ਮੁੰਡੇ ਨੂੰ ਮੰਗਾਵਾਂ, ਅਤੇ ਕਦੀ ਆਖ ਦਿੰਦਾ ਮੈਂ ਭੇਜਣਾ ਮੇਰਾ ਕੰਮ ਆ ਅਤੇ ਮੈਂ ਮੰਗਾ ਨਹੀਂ ਸਕਦਾ, ਇਹਨੂੰ ਕੀ ਤਨਖਾਹ ਨਹੀਂ ਮਿਲਦੀ, ਕੀ ਨਹੀਂ ਮਿਲਦਾ ਉੱਥੇ, ਉਹਨੂੰ ਕੁਛ ਨਹੀਂ ਮਿਲਦਾ। ਜੇ ਉਹਨੂੰ ਮਿਲਦਾ ਹੋਵੇ ਤਾਂ ਸਾਨੂੰ ਰੋਣ ਇੱਥੇ ਕੋ ਆਵੇ, ਸਾਡੇ ਮੁੰਡਾ ਉੱਥੇ ਰੋ ਰੋ ਕੇ ਬਿਮਾਰ ਹੋਇਆ ਪਿਆ ਰੋਂਦਾ, ਉਹਨੂੰ ਧੱਕੇ ਵੱਜਦੇ ਆ, ਉਹਨੂੰ ਠੁੱਡ ਮਾਰਦੇ ਆ, ਅਤੇ ਬਹੁਤ ਮੰਦੀ ਹਾਲਤ ਆ ਸਾਡੇ ਬੱਚੇ ਦੀ। ਅਤੇ ਅਸੀਂ ਸਰਕਾਰ ਵਾਲੀ ਇਹੋ ਬੇਨਤੀ ਕਰਦੇ ਹਾਂ ਕਿ ਸਾਡੇ ਬੱਚੇ ਨੂੰ ਉੱਧਰੋਂ ਵਾਪਸ ਮੰਗਾਇਆ ਜਾਏ, ਅਸੀਂ ਸਰਕਾਰ ਵਾਲੀ ਇਹੋ ਮੱਤ ਜੋੜ ਕੇ ਬੇਨਤੀ ਸਾਡੀ। ਇਹ 70,000 ਰੁਪਈਆ ਲੱਗਾ ਅਤੇ ਅਸੀਂ 60,000 ਰੁਪਈਆ ਵਿਆਜੀ ਚੁੱਕਿਆ ਸੀ, ਅਤੇ ਕੁਛ ਸਾਡੇ ਕੋਲ ਜਿਹੜੇ ਪਾ ਲਾ ਕੇ ਅਤੇ ਅਸੀਂ ਉਹ ਘਰ ਕਤਰ ਕੇ ਅਤੇ ਉਹਨੂੰ ਭੇਜ ਦਿੱਤਾ। ਇਹਨੇ ਆਖਿਆ ਵੀ ਚੰਗੀ ਕੰਪਨੀ ਆ, ਰੋਟੀ ਪਾਣੀ ਸਭ ਕੁਛ ਉੱਥੋਂ ਮਿਲੂ, ਨਾ ਉੱਥੇ ਰੋਟੀ ਪਾਣੀ ਉਹਨੂੰ ਮਿਲਦਾ ਨਾ ਕੁਛ ਮਿਲਦਾ। ਸਾਡੇ ਘਰ ਦੇ ਹਾਲਾਤ ਬਹੁਤ ਮਾੜੇ ਨੇ, ਸਾਡੇ ਕੁੜੀ ਬਿਮਾਰ, ਸਾਡੇ ਕੋਲ ਉਹਦੇ ਇਲਾਜ ਜੋਗਾ ਵੀ ਪੈਸਾ ਨਹੀਂ। ਅਸੀਂ ਤਾਂ ਉਹਨੂੰ ਇਸ ਕਰਕੇ ਭੇਜਿਆ ਵੀ ਚੱਲ ਬਾਹਰ ਜਾਊ ਤਾਂ ਕੋਈ ਘਰ ਸੌਖਾ ਆਜੂ, ਪਰ ਅਸੀਂ ਉਹਦੇ ਨੂੰ ਵੀ ਦੁਖੀ ਹੋ ਚੁੱਕੇ ਹਾਂ। ਬੱਚੇ ਉਹਦੇ 2 ਆ ਜੀ, ਉਹਨੂੰ ਜੀ ਇਹਨਾਂ ਅਬੂ ਧਾਬੀ ਭੇਜਿਆ। ਇਹ ਪਰਿਵਾਰ ਜੀ ਪਿੰਡ ਰਾਮਪੁਰ ਜ਼ਿਲ੍ਹਾ ਗੁਰਦਾਸਪੁਰ ਦਾ ਹੈ। ਇਹ ਪਰਿਵਾਰ ਦੇ ਬਹੁਤ ਮਾੜੇ ਹਾਲਾਤ ਨੇ, ਜੋ ਕਿ ਪਰਿਵਾਰ ਦੀ ਇੱਕ ਛੋਟੀ 12 ਸਾਲ ਦੀ ਬੱਚੀ ਜਿਹਦਾ ਚੂਲਾ ਵੀ ਟੁੱਟਿਆ ਉਹਦਾ ਇਲਾਜ ਵੀ ਨਹੀਂ ਕਰਵਾ ਸਕਦੇ, ਅਤੇ ਇਹਨਾਂ ਨੇ ਵਿਆਜੀ ਪੈਸੇ ਫੜ ਕੇ ਅੱਜ ਤੋਂ 7 ਮਹੀਨੇ ਪਹਿਲਾਂ ਆਪਣੇ ਬੇਟੇ ਮਲਕੀਤ ਸਿੰਘ ਨੂੰ ਏਜੰਟ ਪਾਲਾ ਛੀਨਿਆਂ ਵਾਲਾ ਉਹਦੇ ਰਾਹੀਂ ਦੁਬਈ ਕਹਿ ਕੇ, ਮੁੜ ਕੇ ਦੁਬਈ 'ਚ ਅਬੂ ਧਾਬੀ ਸ਼ਹਿਰ ਪੈਂਦਾ, ਉਹਦੇ ਵਿੱਚ ਸਰਕਾਰੀ ਕੰਪਨੀ ਦੱਸੀ ਕਿ ਜਿਹੜੀ ਕੰਪਨੀ 'ਚ 18,000 ਸੈਲਰੀ, ਰੋਟੀ ਪਾਣੀ ਕੰਪਨੀ ਦਾ, 8 ਘੰਟੇ ਡਿਊਟੀ, ਓਵਰ ਟਾਈਮ ਅਲੱਗ ਲੱਗੇਗਾ, ਮੈਡੀਕਲ ਇੰਸ਼ੋਰੈਂਸ ਸਾਰਾ ਕੁਛ। ਅਤੇ ਉੱਥੇ ਜਦੋਂ ਬੱਚਾ ਜਾਂਦਾ ਤਾਂ ਉਹ ਇੱਕ ਪ੍ਰਾਈਵੇਟ ਠੇਕੇਦਾਰ ਕੋਲ ਫਸ ਗਿਆ ਜੋ ਸਪਲਾਈ ਦਾ ਕੰਮ ਕੀਤਾ ਜਾਂਦਾ। ਉਹ ਬੱਚੇ ਨੇ ਜਦੋਂ ਸਾਨੂੰ ਵੀਡੀਓ ਭੇਜੀ ਰੋ ਰੋ ਕੇ ਬੁਰਾ ਹਾਲ ਦੱਸ ਕੇ, ਅਸੀਂ ਪਰਿਵਾਰ ਨਾਲ ਸੰਪਰਕ ਕੀਤਾ ਅਤੇ ਏਜੰਟ ਨਾਲ ਵੀ ਸੰਪਰਕ ਕੀਤਾ, ਅਤੇ ਏਜੰਟ ਨੇ ਮੈਨੂੰ ਜਵਾਬ ਦਿੱਤਾ ਜੀ ਮੇਰਾ ਤਾਂ ਅਗਲੀ ਪਾਰਟੀ ਫੋਨ ਵੀ ਨਹੀਂ ਚੱਕਦੀ, ਮੈਂ ਤਾਂ ਵਿਆਹ ਦੇ ਵਿੱਚ ਸੀਗਾ, ਤੁਹਾਨੂੰ ਮਿਲ ਲੈਂਦੇ ਹਾਂ, ਕੋਈ ਉੱਤਰ ਪਤਾ ਨਹੀਂ ਦਿੱਤਾ। ਅਗਲਾ ਹੁਸ਼ਿਆਰਪੁਰ ਦਾ ਨੰਬਰ ਦੇ ਦਿੱਤਾ ਅਤੇ ਹੁਸ਼ਿਆਰਪੁਰ ਵਾਲੇ ਅੱਗੋਂ ਆਉਂਦੇ ਆ ਕਿ ਤੁਸੀਂ ਪੁਲਿਸ ਨਾਲ ਕੰਟੈਕਟ ਕਰ ਲਓ। ਅਤੇ ਜਦੋਂ ਪਤਾ ਲੱਗਾ ਏਜੰਟ ਨੇ ਇਹਨਾਂ ਨੂੰ ਫੋਨ ਕੀਤਾ ਕਿ ਤੁਸੀਂ ਸਮਾਜ ਸੇਵਾ ਸੰਸਥਾ ਠੀਕਰੀਵਾਲ ਕੋਲ ਕੀ ਕਰਨ ਗਏ ਸੀ, ਫਿਰ ਲਾ ਲਓ ਜ਼ੋਰ ਜਿਹੜਾ ਲਾਉਣਾ। ਅਸੀਂ ਪਹਿਲਾਂ ਤਾਂ ਕਹਿੰਦਾ ਕਿ ਮੇਰੇ ਹੱਥ ਵੱਸ ਕੁਛ ਨਹੀਂ ਆ, ਮੁੜ ਕੇ ਉਹਨੇ ਪਰਿਵਾਰ ਨੂੰ ਕਿਹਾ ਕਿ ਜੇ ਤੁਸੀਂ ਮੰਗਾਉਣਾ ਹੀ ਚਾਹੁੰਦੇ ਮੈਂ ਕੋਸ਼ਿਸ਼ ਕਰਦਾ, ਪਰ 40,000 ਰੁਪਇਆ ਹੋਰ ਲੱਗ ਜਾਵੇਗਾ। ਅਤੇ ਜਦੋਂ ਫਿਰ ਅਸੀਂ ਗੱਲ ਕੀਤੀ ਤਾਂ ਮੁੜ ਕੇ ਉਹਨੇ ਪਰਿਵਾਰ ਦੇ ਪਿਓ ਨੂੰ ਕਿਹਾ ਕਿ ਤੁਸੀਂ ਕਾਦੀਆਂ ਸੰਸਥਾ ਕੋਲ ਕੀ ਕਰਨ ਜਾਂਦੇ ਹੋ, ਜਿਹੜਾ ਜ਼ੋਰ ਲੱਗਦਾ ਲਾ ਲਓ, ਅਤੇ ਮੈਂ ਨਹੀਂ ਮੰਗਵਾ ਸਕਦਾ, ਅਤੇ ਤੁਸੀਂ ਪੁਲਿਸ ਤਾਂ ਅੰਦਰ ਹੀ ਭੇਜ ਦਿਓਗੇ, ਮੈਨੂੰ ਵੱਧ ਕੀ ਕਰੋਗੇ। ਮੈਂ ਪੰਜਾਬ ਸਰਕਾਰ ਤੋਂ, ਕੈਪਟਨ ਅਮਰਿੰਦਰ ਸਿੰਘ ਜੀ, ਭਗਵੰਤ ਮਾਨ ਜੀ, ਮੋਦੀ ਸਾਹਿਬ ਕੋਲ ਇਹੀ ਮੰਗ ਕਰਦਾ ਸੋਸ਼ਲ ਮੀਡੀਆ ਦੇ ਜ਼ਰੀਏ ਕਿ ਇਹ ਪਰਿਵਾਰ ਇਸ ਟਾਈਮ ਰਾਤ ਦਿਨ ਸੁੱਕਣੇ ਪਿਆ, ਰੋ ਰੋ ਕੇ ਬੁਰਾ ਹਾਲ ਆ, ਮਾਂ ਦਾ, ਪਿਤਾ ਦਾ, ਅਤੇ ਉੱਥੇ ਬੇਟਾ ਵੀ ਰੋ ਰਿਹਾ, ਉਹ ਵਾਰ ਵਾਰ ਫੋਨ ਕਰ ਰਿਹਾ ਕਿ ਭਾਅ ਜੀ ਮੈਨੂੰ ਮਾਰ ਦੇਣਗੇ, ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਵੀ ਮੈਨੂੰ ਤੰਗੀ ਦੇਣਗੇ ਅਤੇ ਮੈਨੂੰ ਵਾਪਸ ਮੰਗਾਓ। ਅਤੇ ਮੈਂ ਸਰਕਾਰ ਨੂੰ ਕਹਿੰਦਾ ਕਿ ਸੰਜੀਦਗੀ ਲੈਂਦਿਆਂ ਹੋਇਆਂ ਇਸ ਗੱਲ 'ਤੇ ਧਿਆਨ ਦਿੰਦੇ ਹੋਏ ਜਲਦੀ ਤੋਂ ਜਲਦੀ ਇਹਨਾਂ ਦਾ ਬੇਟਾ ਮੰਗਵਾਇਆ ਜਾਵੇ, ਜੋ ਕਿ ਪਰਿਵਾਰ ਦੇ ਵਿੱਚ ਬੱਚੇ ਆਪਣੇ ਬੱਚਿਆਂ ਵਿੱਚ ਆ ਜਾਵੇ ਅਤੇ ਇਹਨਾਂ ਦੀ ਵੀ ਫਿਕਰ ਦੂਰ ਹੋ ਜਾਵੇ, ਅਤੇ ਉਸ ਏਜੰਟ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜੋ ਕਿ ਹੋਰ ਪਰਿਵਾਰ ਗਰੀਬਾਂ ਦੇ ਬੱਚੇ ਜਿਹੜੇ ਇਸ ਤਰ੍ਹਾਂ ਉੱਜੜਨ ਤੋਂ ਬਚ ਸਕਣ। ਜਤਿੰਦਰ ਕੁੰਦਲ, ਗੁਰਦਾਸਪੁਰ।